पंजाब पुलिस की ए जी टी एफ टीम वालों अज तीन होर नौजवानों काबू किया गया जो कि बाहर तो उन्होंने लिया गया गुरुग्राम तो एक रहने वाला सी जबकि एक नेपाल बार्डर तो हिरासत के लै गया। इस ही जानकारी दस दी कि इस जिथे हूँ ए जी टी एफ टीम वालों वक् वक् जिहड़े मुकदमे उन्होंने भाल सी जिस तों बाद लगातार जेकर गल की जाए तो हुण तीन जिहड़े ने हुण होर आतंकी जिहड़े जिन्हां दे विच सोनू खत्री ते जो एसोसिएट्स फड़े गए ने उन्होंने बारे जानकारी देखो तो मैं आज शांति हाँ जी ठीक है अच्छा मैं तुम्हें इस बारे ब्रीफ करना चाहना कि माननीय मुख्यमंत्री साहब के शांति जी है स्टेट मुंबई कायम करने लिए मानयोग डी जी पी साहब हदायतों से साढ़े डी जी पी साहब एस टी एफ ददायतों अनुसार असी वचनबद्ध है ए जी टी एफ जी एंटी गैंगस्टर टास्क फोर्स है जिसका उद्देश ही यह है कि जोड़े रेडिकलाइज ऑर्गेनाइज क्रिमिनल्स है उन्होंने खत्म करना है उन्होंने एज पर लॉ डील करने इस दे लड़ी दे विच ही अज असी तीन शूटर्स नू गिरफ्तार किया है ये जो तीन शूटर्स ने ये सोनू खत्री जड़ा गैंगस्टर हैगा उस दे ये शूटर्स ने जड़ा सोनू खत्री हैगा ये रेडिकलाइज्ड जड़ा टैररिस्ट हैगा रिंडा जो कि पाकिस्तान बेस्ड हैगा उसका यह बहुत करीबी का एसोशिएट हैगा ये जड़े तीन शूटर जड़े असी अज फड़े ने उन्होंने एक सुखमन बराड़ हैगा एक तोड़ा हैगा जस जोगराज सिंह जोगा आते एक लोधीवाल जस्सा लोधीवाल ठीक है ये जड़े असी ये जड़े जड़े शूटर्स हैगे ने ये गुरुग्राम आते इंडो नेपाल बॉर्डर संजोली जिला गोरखपुर यूपी तो गिरफ्तार किए ने आते ये जड़े शूटर्स ने यह जदों की जड़ी मुढ़ली तफ्तीश है ये गल जी सामने आई है कि ये जड़े शूटर्स ने यह हुण मुढ़ली तफ्तीश की गल कर रहे हैं कि हाले तक इन्हां दी पंज कतल केसां विच शमूलीयत जड़ी हैगी है वह नज़र आई है सत्त अठ जड़े इरादा कतल के केस ने उन्हां दे विच इन्हां दी शमूलीयत आई है तो गहन जाँच होएगी उस तो बाद ही सारा कुछ असी इन्हां दा तुहानू विस्तारपूर्वक दस सकां इन्हां तो फिलहाल साढ़े कोल तीन फॉरन मेड सोफिस्टिकेटेड वैपन्स इन्हां तो रिकवर होए ने तो जड़ी ये जड़ी मेन गल सी ये जड़ा सारा जड़ा गैंग है दुआबे दे विच जड़े ये सोनू खत्री जड़े 20 तो 30 साल के जड़े है मुंडिया नू वरगला के अते उन्हां नू प्रलोभन दे के अपने गैंग दे विच शामिल करता है जड़ा कि एक लोड़िंदा सानू एक क्रिमिनल हैगा जड़ा कि हुण फेक पासपोर्ट ते साडी जानकारी अनुसार यूएस दे विच आपने आप नू उसने लुको के रख्या हुआ हैगा उसने इन्हों यही प्रलोभन दे के पैसे का प्रलोभन दे के पासपोर्ट्स नू फेक पर्टिकुलर्स उत्ते बनवा के इन्हों बाहर कढ़न दा जड़ा लालच दे के अपने गैंग विच शामिल किया होया है इन शूटरों तो यह कंट्रैक्ट किलिंग्स करवाता है अपने गैंग जड़े ये गैंग के जड़े उल्ट बंदे चलते हैं उन्हां उत्ते यह इन्हां ते अटैक लवांदा है इस दी आड़ दे विच यह अपना बहुत वड्डे पद्धर ते ड्रग काटल भी चला रहा है रिंडे दी दे नाल मिली भुगत दे नाल सर ये मैट्रो प्लाजा ते जिहड़ा होया सीगा फायरिंग इस मामले च भी इनवॉल्वमेंट हैगी इहनां दी जिहड़ा 21/7 नूं जिहड़ा दिन दिहाड़े जिहड़ा मैट्रो प्लाजा दे विच इंदर जीरकपुर दे विच इंदर नाम दे मुंडे उत्ते जिहड़ा अटैक किया गया सीगा यह जस्सा एक मालू वालिया हैगा वो यूएस बेस्ड हैगा उसका कोई इस ना कोई परसनल रंजस सीगी उसने सोनू खत्री नाल संपर्क स्थापित किया असी सुपारी किलिंग कह सकते हैं आपदे वालों तो सुपारी किलिंग करना आए थे काफ़ी उन्होंने मतलब चेस्ट से गोली वजी हैगी हाले भी वह अपने उपचार अधीन हैगा तो उसका जो मेन शूटर सीगा सुखमन बराड़ उसनों भी असी गिरफ्तार कर लिता है तो सर हुण तक दी इन्वेस्टिगेशन कई पंजाब च होर किसी दी वारदात नूं अंजाम देण दी फिराक च किस तरह ये कुड़ी हले गैंग जांच का विषय हैगा जिहड़ा असी आंदे समय दे विच आपनूं समय समय सिर बार अपडेट दिंदे रहांगे इहदे विच एक बड़ी गल जिहड़ी सामने आई हैगी है कि जिहड़ा ये सोनू खत्री सीगा ये अपने गैंग मैंबरां नूं वारदातां करवाउण लई पंजाब गैंग बनाया होया सी इन्हां नूं हथियार क्रॉस बॉर्डर हथियार भी सप्लाई करदा सी
ਇਹਨਾਂ ਤੋਂ ਵਾਰਦਾਤਾਂ ਕਰਵਾਉਂਦਾ ਸੀ ਅਤੇ ਇਹਨੂੰ ਇਹਨਾਂ ਨੂੰ ਦੇਸ਼ ਦੇ ਵੱਖ ਵੱਖ ਹਿੱਸਿਆਂ ਵਿੱਚ ਅਤੇ ਨੇਪਾਲ ਦੇ ਵਿੱਚ ਹਾਈਡ ਆਊਟਸ ਦੇ ਵਿੱਚ ਛੁਪਾ ਕੇ ਰੱਖ ਲੈਂਦਾ ਸੀ ਅਤੇ ਇਹਨਾਂ ਨੂੰ ਆਪਣੇ ਕੁਝ ਸਾਥੀਆਂ ਨੂੰ ਇਸਨੇ ਪਾਸਪੋਰਟ ਜਿਹੜੇ ਫੇਕ ਪਰਟੀਕੁਲਰਸ 'ਤੇ ਬਣਾਏ ਸੀ ਉਸ ਦੇ ਨਾਲ ਬਾਹਰ ਕੱਢਿਆ ਜੋ ਸਾਡੀ ਹਾਲੇ ਤੱਕ ਦੀ ਮੁੱਢਲੀ ਤਫਤੀਸ਼ ਜਿਹੜੀ ਹੋਈ ਹੈ ਉਹਦੇ ਵਿੱਚ ਜਿਹੜਾ ਮੱਖਣ ਕੰਗ ਦਾ ਜਿਹੜਾ 2022 ਦੇ ਵਿੱਚ ਜਿਹੜਾ ਮਰਡਰ ਹੋਇਆ ਸੀ ਉਹਦਾ ਜਿਹੜਾ ਇੱਕ ਅਕਿਊਜ਼ ਸੀ ਨੱਥਾ ਗੁੱਜਰ ਉਸਨੂੰ ਵੀ ਇਸਨੇ ਫੇਕ ਪਾਸਪੋਰਟ ਰਾਹੀਂ ਆਪਣਾ ਦੁਬਈ ਵਾਈ ਆਪਣਾ ਉੱਥੇ ਬਾਹਰ ਕੱਢਿਆ ਹੈਗਾ ਅਤੇ ਇਸੇ ਤਰ੍ਹਾਂ ਹੀ ਅੱਜ ਜਿਹੜੇ ਸ਼ੂਟਰ ਫੜੇ ਹੈ ਇਹਨਾਂ ਨੂੰ ਵੀ ਇਹ ਜਿਹੜੇ ਹੈਗੇ ਪਾਸਪੋਰਟ ਬਣਵਾਉਣ ਦੇ ਪ੍ਰਕਿਰਿਆ ਵਿੱਚ ਸੀਗਾ ਤਾਂ ਜੋ ਇਹਨਾਂ ਨੂੰ ਵੀ ਇੱਥੋਂ ਕੱਢਿਆ ਜਾ ਸਕੇ ਜਾਂ ਜੋ ਇਹ ਦੇਸ਼ ਦੇ ਕਾਨੂੰਨ ਤੋਂ ਪੰਜੇ ਤੋਂ ਬਚ ਸਕਣ। ਤਫਤੀਸ਼ ਵੱਲ ਮੈਂ ਤੁਹਾਨੂੰ ਦੱਸ ਸਕਦਾ ਹੈਗਾ ਕਿ ਪੰਜ ਮਰਡਰਾਂ ਦੇ ਵਿੱਚ ਇਹਨਾਂ ਦਾ ਹਾਲੇ ਤੱਕ ਜਿਹੜੀ ਮੁੱਢਲੀ ਤਫਤੀਸ਼ ਹੈ ਕਿਉਂਕਿ ਅਸੀਂ ਇਹਨਾਂ ਨੂੰ ਹੁਣੇ ਤਾਂ ਅਰੈਸਟ ਕੀਤਾ ਹੈਗਾ ਅੱਜ ਹੀ ਅਰੈਸਟ ਕੀਤਾ ਜਿਹੜੀ ਪਹਿਲੀ ਜਿਹੜੀ ਗੱਲ ਕਰ ਰਹੇ ਹੈਗੇ ਹਾਂ 2022 ਦੇ ਵਿੱਚ ਮੱਖਣ ਕੰਗ ਦਾ ਜਿਹੜਾ ਮਰਡਰ ਹੁੰਦਾ ਹੈ ਰਾਹੋਂ ਦੇ ਵਿੱਚ ਇਹਨਾਂ ਦੇ ਜਿਹੜੀ ਗੱਲ ਹੁਣ ਤੱਕ ਆਈ ਹੈ ਕਿ 2022 ਦੇ ਵਿੱਚ ਇੱਕ ਮਰਡਰ ਹੈ 2021 ਦੇ ਵਿੱਚ ਇਹਨਾਂ ਦਾ ਇੱਕ ਮਰਡਰ ਹੈਗਾ 2020 ਦੇ ਵਿੱਚ ਇਹਨਾਂ ਦੇ ਦੋ ਮਰਡਰ ਨੇ 2018 ਦੇ ਵਿੱਚ ਵੀ ਇੱਕ ਮਰਡਰ ਹੈਗਾ ਇਹਦੇ ਵਿੱਚ ਜਿਸ ਤਰ੍ਹਾਂ ਮੱਖਣ ਕੰਗ ਦਾ ਰਾਹੋਂ ਦੇ ਵਿੱਚ ਹੁੰਦਾ ਹੈਗਾ ਦੇਸ ਰਾਜ ਦਾ ਆਪਣਾ ਵਿਲੇਜ ਮਜਾਰਾ ਦੇ ਵਿੱਚ ਹੁੰਦਾ ਹੈ ਇਸੇ ਤਰ੍ਹਾਂ ਹੀ ਬਲਦੇਵ ਸਿੰਘ ਦਾ ਦਸੂਹੇ ਵਿੱਚ ਹੁੰਦਾ ਹੈ ਇਸੇ ਤਰ੍ਹਾਂ ਹੀ ਦੀਪਕ ਕੁਮਾਰ ਦਾ ਵਿਲੇਜ ਪੋਸੀ ਹੁਸ਼ਿਆਰਪੁਰ ਦੇ ਵਿੱਚ ਹੁੰਦਾ ਹੈ ਇਸੇ ਤਰ੍ਹਾਂ ਹੀ ਅਜੇ ਕੁਮਾਰ ਟੋਨੀ ਰਾਮਾ ਮੰਡੀ ਜਲੰਧਰ ਦਾ ਹੁੰਦਾ ਤਾਂ ਹਾਲੇ ਤੱਕ ਇਹ ਪੰਜ ਜਿਹੜੇ ਹੈਗੇ ਮੇਨ ਮਰਡਰ ਜਿਹੜੇ ਹੈਗੇ ਉਹਨਾਂ ਦੇ ਵਿੱਚ ਇਹਨਾਂ ਦੀ ਸ਼ਮੂਲੀਅਤ ਸਾਹਮਣੇ ਆਈ ਤਿੰਨ ਸ਼ੂਟਰਾਂ ਤੋਂ ਇਲਾਵਾ ਹੋਰ ਵੀ ਕੋਈ ਇਹਨਾਂ ਦੇ ਨਾਲ ਸੀਗੇ ਇਹਨਾਂ ਦੇ ਨਾਲ ਜਿਹੜੇ ਹੋਰ ਸਾਥੀਆਂ ਦਾ ਵੀ ਖੁਲਾਸਾ ਹੈ ਹਾਲੇ ਅਸੀਂ ਹੋਰ ਗਹਿਣ ਜਾਂਚ ਕਰ ਰਹੇ ਹਾਂ ਇਸ ਵਕਤ ਮੈਂ ਤੁਹਾਡੇ ਨਾਲ ਇਹ ਜਿਹੜੀ ਇਨਫੋਰਮੇਸ਼ਨ ਹੈ ਸ਼ੇਅਰ ਨਹੀਂ ਕਰ ਪਾਉਂਗਾ। ਅਸੀਂ ਇਹਨਾਂ ਨੂੰ ਗੁਰੂਗ੍ਰਾਮ ਦੇ ਵਿੱਚ ਇੱਕ ਹੋਟਲ ਦੇ ਉੱਤੋਂ ਗ੍ਰਿਫਤਾਰ ਕੀਤਾ ਹੈ। ਜੀਜੀਟੀਐਫ ਪੰਜਾਬ ਵੱਲੋਂ ਅੱਜ ਇੱਕ ਵੱਡੀ ਉਪਲਬਧਾ ਹਾਸਲ ਕੀਤੀ ਹੈ। ਤਿੰਨ ਲੋਕਾਂ ਨੂੰ ਤਿੰਨ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਜਿਨ੍ਹਾਂ ਦੇ ਵਿੱਚੋਂ ਦੋ ਗੁਰੂਗ੍ਰਾਮ ਅਤੇ ਇੱਕ ਨੇਪਾਲ ਤੋਂ ਗ੍ਰਿਫਤਾਰ ਕੀਤੇ ਨੇ। ਪੂਰੀ ਜਾਣਕਾਰੀ ਲੈ ਲੈਂਦੇ ਹਾਂ AIG ਸੰਦੀਪ ਗੋਇਲ ਜੀ ਕੋ ਕੀ ਸਰ ਪੂਰੀ ਵਾਰਦਾਤ ਕਿਸ ਤਰੀਕੇ ਦੇ ਨਾਲ ਅੰਜਾਮ ਦਿੰਦੇ ਸੀ ਕਿਸ ਤਰੀਕੇ ਤਰ੍ਹਾਂ ਤੁਸੀਂ ਇਹਨਾਂ ਨੂੰ ਕਾਬੂ ਕੀਤਾ? ਦੇਖੋ ਜਿਹੜੇ ਅਸੀਂ ਅੱਜ ਤਿੰਨ ਸ਼ੂਟਰਸ ਗ੍ਰਿਫਤਾਰ ਕੀਤੇ ਹੈ ਨਾ ਸੁਖਮਨ ਬਰਾੜ ਅਤੇ ਜੱਸਾ ਲੋਧੋਵਾਲ ਅਤੇ ਜੋਗਰਾ ਜੱਸਾ ਜੋਗਾ ਇਹ ਜਿਹੜੇ ਹੈਗੇ ਆ ਇਹ ਸੁਨੀਲ ਖੱਤਰੀ ਗੈਂਗਸਟਰ ਦੇ ਗੁਰਗੇ ਨੇ। ਇਹ ਸੁਨੀਲ ਖੱਤਰੀ ਉਹੀ ਹੈ ਜਿਹੜਾ ਅਮਰੀਕਾ ਦੇ ਵਿੱਚ ਭੱਜਿਆ ਹੋਇਆ ਹੈ ਅਤੇ ਇਹ ਟੈਰਿਸਟ ਰਿੰਡੇ ਦਾ ਬੜਾ ਕਰੀਬੀ ਐਸੋਸੀਏਟ ਹੈਗਾ। ਇਹ ਜਿਹੜਾ ਹੈਗਾ ਇਹ ਗੈਂਗ ਦੇ ਵਿੱਚ ਇਹ ਸਾਰੇ ਦੁਆਬੇ ਦੇ ਇਹਨਾਂ ਦੀ ਮੇਨ ਜਿਹੜੀ ਹਾਲੇ ਪ੍ਰੀਲਿਮਰੀ 'ਚ ਆਈ ਹੈ ਇਹਨਾਂ ਦਾ ਜਿਹੜਾ ਮੇਨ ਵਾਰਦਾਤ ਦਾ ਜਿਹੜਾ ਏਰੀਆ ਸੀਗਾ ਉਹ ਦੁਆਬਾ ਸੀਗਾ ਜਲੰਧਰ ਨਵਾਂਸ਼ਹਿਰ ਹੁਸ਼ਿਆਰਪੁਰ ਜਲੰਧਰ ਰੂਲਰ ਉਸ ਦੇ ਵਿੱਚ ਇਹਨਾਂ ਦੇ ਜਿਹੜੇ ਹੈਗੇ ਆ ਹੁਣ ਤੱਕ ਪੰਜ ਕਤਲ ਦੇ ਕੇਸਾਂ ਦੇ ਵਿੱਚ ਇਹਨਾਂ ਦੇ ਸ਼ਮੂਲੀਅਤ ਹੋਈ ਹੈ ਅਤੇ 7-8 ਕੇਸ ਇਰਾਦਾ ਕਤਲ ਦੇ ਕੇਸਾਂ ਦੇ ਵਿੱਚ ਵੀ ਇਹਨਾਂ ਦੀ ਸ਼ਮੂਲੀਅਤ ਸਾਹਮਣੇ ਆਈ ਹੈ। ਸਰ ਇਹ ਰਹਿਣ ਵਾਲੇ ਕਿੱਥੋਂ ਦੇ ਸੀ ਔਰ ਕਦੋਂ ਤੋਂ ਉਸ ਜਗ੍ਹਾ ਦੇ ਉੱਪਰ ਰਹਿ ਰਹੇ ਸੀ? ਇਹ ਸਾਰੇ ਦੁਆਬਾ ਦੇ ਰਹਿਣ ਵਾਲੇ ਹੀ ਆ, ਕੋਈ ਜਲੰਧਰ ਦਾ ਰਹਿਣ ਵਾਲਾ, ਕੋਈ ਨਵਾਂਸ਼ਹਿਰ ਦਾ, ਕੋਈ ਜਲੰਧਰ ਦਿਹਾਤੀ ਦਾ ਰਹਿਣ ਵਾਲਾ ਹੈਗਾ। ਸੋ ਇਹ ਵਾਰਦਾਤਾਂ ਕਰਕੇ ਜਿਹੜਾ ਸੁਨੀਲ ਖੱਤਰੀ ਜਿਹੜਾ ਸੋਨੂੰ ਖੱਤਰੀ ਹੈ ਇਹ ਆਪਣੇ ਗੁਰਗਿਆਂ ਨੂੰ ਦੇਸ਼ ਦੇ ਵੱਖ ਵੱਖ ਹਿੱਸਿਆਂ ਦੇ ਵਿੱਚ ਹਾਈਡ ਆਊਟ ਪ੍ਰੋਵਾਈਡ ਕਰਦਾ ਸੀ ਅਤੇ ਉਹਨਾਂ ਦਾ ਸਾਰਾ ਖਰਚਾ ਵੀ ਉਹਨਾਂ ਨੂੰ ਦਿੰਦਾ ਸੀ ਅਤੇ ਅਸੀਂ ਇਹ ਇਸ ਕਰਕੇ ਇਹ ਵਾਰਦਾਤ ਇਹਨਾਂ ਦੀ ਮੋਡਸ ਅਪਰੈਂਡੀ ਇਹ ਸੀ ਕਿ ਵਾਰਦਾਤ ਕਰਨ ਲਈ ਪੰਜਾਬ 'ਚ ਆਉਂਦੇ ਸੀ। ਵਾਰਦਾਤ ਕਰਕੇ ਇਹ ਪੰਜਾਬ ਤੋਂ ਬਾਹਰ ਆਪਣੇ ਆਪਣੇ ਜਿਹੜੇ ਉਸਨੇ ਸੁਨੀਲ ਖੱਤਰੀ ਇਹਨਾਂ ਨੂੰ ਠਹਿਰਾਂ ਦਿੱਤੀਆਂ ਵੀ ਸੀ ਉੱਥੇ ਜਾ ਕੇ ਲੁੱਕ ਜਾਂਦੇ ਸਨ। ਸੋ ਹੁਣ ਕਿਸ ਕੇਸ ਦੀ ਤਹਿਕੀਕਾਤ ਕਰਦੇ ਹੋਏ ਤੁਸੀਂ ਇਹਨਾਂ ਤੱਕ ਪਹੁੰਚੇ ਔਰ ਕਦੋਂ ਤੋਂ ਇਹ ਟਰੇਸ ਕਰ ਰਹੇ ਸੀਗੇ? ਜਿਹੜਾ ਜੀਰਕਪੁਰ ਦੇ ਵਿੱਚ 21-7 ਨੂੰ ਜਿਹੜਾ ਕੇਸ ਹੋਇਆ ਸੀਗਾ ਜਿਸ ਵਿੱਚ ਇੰਦਰ ਨਾਮ, ਜੋ ਮੈਂ ਪਹਿਲਾਂ ਦੱਸਿਆ ਤੁਹਾਨੂੰ ਇੰਦਰ ਨਾਮ ਦਾ ਵਿਅਕਤੀ ਹੋਇਆ ਸੀ, ਉਸ ਨੂੰ ਅਸੀਂ ਲੀਡਸ ਨੂੰ ਫੋਲੋ ਕਰਦੇ ਕਰਦੇ ਇਸ ਗੈਂਗ ਤੱਕ ਪਹੁੰਚੇ। ਜੀਰਕਪੁਰ ਦੇ ਵਿੱਚ ਕੀ ਹੋਇਆ ਕੀ ਸੀ ਪੂਰਾ ਥੋੜ੍ਹਾ ਡਿਟੇਲ ਨਾਲ ਦੱਸਿਓ ਔਰ ਕਿੰਨੇ ਬੰਦੇ ਇਸ ਵੇਲੇ ਇਨਵੋਲਵ ਸੀਗੇ? ਉਹਦੇ ਵਿੱਚ ਇੱਕ ਮੈਂ ਦੱਸਿਆ ਕਿ ਇੰਦਰ ਨਾਮ ਦਾ ਵਿਅਕਤੀ ਜਿਹੜਾ ਹੈਗਾ ਸੀ ਇੰਜਰਡ ਹੋਇਆ ਸੀ। ਇੰਦਰ ਨਾਮ ਦੇ ਵਿਅਕਤੀ ਦੀ ਜੱਸਾ ਮਾਲੂਵਾਲ ਨਾਮ ਦੇ ਇੱਕ ਵਿਅਕਤੀ ਨਾਲ ਜਿਹੜੋ ਕਿ ਅਮਰੀਕਾ ਦੇ ਵਿੱਚ ਹੈ ਉਸ ਨਾਲ ਕੋਈ ਉਸਦੀ ਪੁਰਾਣੀ ਰੰਜਿਸ਼ ਸੀਗੀ। ਉਸਨੇ ਉਸਨੂੰ ਕਿੜ ਕੱਢਣ ਲਈ ਜਿਹੜਾ ਜੱਸਾ ਮਾਲੂਵਾਲ ਹੈ ਉਸਨੇ ਸੁਨੀਲ ਖੱਤਰੀ ਨੂੰ ਇਸ ਨੂੰ ਮਾਰਨ ਦੀ ਸਿਫਾਰੀ ਦਿੱਤੀ ਸੀ। ਔਰ ਸਰ ਜਿਹੜਾ ਨੇਪਾਲ ਤੋਂ ਕਾਬੂ ਕੀਤਾ ਜਿਹੜਾ ਸ਼ੂਟਰ ਸੁਖਮਨ ਬਰਾੜ ਹੈਗਾ ਉਹ ਜੀਰਪੁਰ ਕਾਂਡ ਦਾ ਮੇਨ ਸ਼ੂਟਰ ਹੈਗਾ। ਇਹ ਨੇਪਾਲ ਭੱਜਣ ਦੀ ਫਰਾਕ 'ਚ ਸੀ ਜਾਂ ਫਿਰ ਵਾਪਸ ਪੰਜਾਬ ਆ ਰਿਹਾ ਸੀਗਾ? ਨਹੀਂ ਉਹ ਤਾਂ ਹਾਲੇ ਹਨੇ ਨਹੀਂ, ਬਾਹਰ ਭੱਜਣ ਦੀ ਫਰਾਕ 'ਚ ਸੀਗਾ, ਵਾਪਸ ਤਾਂ ਨਹੀਂ ਆ ਰਿਹਾ ਸੀਗਾ ਇਹ। ਇਹ ਮਤਲਬ ਜਿਵੇਂ ਇੱਕ ਦੇਸ਼ ਛੱਡਣ ਦੀ ਫਰਾਕ ਵਿੱਚ ਸੀਗਾ ਅਤੇ ਆਉਂਦੇ ਸਮੇਂ ਦੇ ਵਿੱਚ ਪਾਸਪੋਰਟ ਲੈ ਕੇ ਅਤੇ ਦੇਸ਼ ਨੂੰ ਛੱਡਣ ਦੀ ਫਰਾਕ ਵਿੱਚ। ਇਹਨਾਂ ਦੇ ਨਾਲ ਅਰਿੰਦਾ ਅਤੇ ਸੋਨੂੰ ਖੱਤਰੀ ਨਾਲ ਕੀ ਲਿੰਕ ਕੀ, ਉਹਦੇ ਗੁਰਗੇ ਨੇ ਜਾਂ ਕਿਸ ਤਰੀਕੇ ਨਾਲ ਉਹਦੀ ਮੋਟਰ ਸਪਰੈਂਡੀ ਕੀ? ਜਿਵੇਂ ਮੈਂ ਦੱਸਿਆ ਸੋਨੂੰ ਖੱਤਰੀ ਦੇ ਗੁਰਗੇ ਨੇ, ਸੋਨੂੰ ਖੱਤਰੀ ਰਿੰਡੇ ਦਾ ਬਹੁਤ ਕਲੋਜ਼ ਐਸੋਸੀਏਟ ਹੈਗਾ। ਇਹ ਦੋਨੋਂ ਰਲ ਕੇ ਆਪਣਾ ਜਿਹੜਾ ਹੈਗਾ ਇਸ ਪੰਜਾਬ ਦੇ ਵਿੱਚ ਅਤੇ ਦੇਸ਼ ਦੇ ਵੱਖ ਵੱਖ ਸੂਬਿਆਂ ਵਿੱਚ ਡਰੱਗ ਕਾਟਲ ਅਤੇ ਗਨ ਰਨਿੰਗ ਦਾ ਜਿਹੜਾ ਹੈਗਾ ਧੰਦਾ ਕਰਦੇ ਨੇ। ਇਹਨਾਂ ਕੋਲ ਹੁਣ ਬਰਾਮਦ ਕੀ ਹੋਇਆ? ਕੀ ਰਕਮ? ਇਹਨਾਂ ਤੋਂ ਹੁਣ ਫਿਲਹਾਲ 3 ਸੋਫਿਸਟੀਕੇਟਡ ਫੋਰਨ ਮੇਡ ਪਿਸਟਲਸ ਬਰਾਮਦ ਹੋਈਆਂ। ਧੰਨਵਾਦ। ਤਾਂ ਇਹ ਸਿੱਧੇ ਤੌਰ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਮੋਹਾਲੀ ਏਅਰਪੋਰਟ ਦੇ ਉੱਪਰ ਲਿਆਂਦਾ ਗਿਆ ਇਹਨਾਂ ਤਿੰਨਾਂ ਸ਼ੂਟਰਾਂ ਨੂੰ, ਜੋ ਕਿ
नेपाल अते गुरुग्राम तो काबू किए गए सी। तां इक जीरकपुर दे विच गोलीकांड होया सी, जिस तों बाद AGTF दीआं टीमां जिहड़ियां ने उह अपनी मेहनत करन ते इस केस नूं सुलझाउण दे लई तहकीकात करदे होए नेपाल बार्डर दे उपर पहुंचे, जिथों एक नौजवान नूं गिरफ़्तार किया गया, सुखमन बराड़, जो कि एक दुआबे का शूटर दसिया जा रहा है। तो इस ही दो होर गुरुग्राम तो दो शूटर काबू किया गया, जो कि सोनू खत्री हरविंदर सिंह रिंदा, जो कि पाकिस्तान के रह रहा है तो गैर कानूनी गतिविधियां अंजाम दे रहा है, उस उन्होंने लिए काम करते। चंडीगढ़ तो नरिंदर सोनी के नाल मनजोत सिंह, दैनिक सवेरा TV चंडीगढ़।